VS Code ਇੱਕ ਇਹੋ ਜਿਹਾ ਕੋਡ ਐਡੀਟਰ ਜਿਹੜਾ ਤੁਹਾਡੀ ਪ੍ਰੋਗਰਾਮਿੰਗ ਦੀ ਖੇਡ ਨੂੰ ਹੋਰ ਵਧੀਆ ਬਣਾ ਦੂਗਾ। VS Code ਸਭ ਤੋਂ ਪਹਿਲਾਂ ਅਪ੍ਰੈਲ 29 2015 ਵਿੱਚ ਮਾਈਕਰੋਸਾਫਟ ਨੇ ਰਿਲੀਜ਼ ਕੀਤਾ ਸੀ। ਓਪਨ ਸੋਰਸ ਤੇ ਫ੍ਰੀ ਹੋਣ ਕਰਕੇ ਕਮਿਊਨਿਟੀ ਨੇ ਇਹਨੂੰ ਅਡਾਪਟ ਬੜੀ ਜਲਦੀ ਕੀਤਾ ਤੇ ਇਹਦੇ ਫੀਚਰ ਤੇ ਇਹਦੀਆਂ ਕੈਪੇਬਿਲਿਟੀਆਂ ਸਾਰੀਆਂ ਬਾਹਰ ਆਉਣ ਲੱਗ ਗਈਆਂ। VS Code ਨੂੰ ਡਾਊਨਲੋਡ ਕਰਨ ਲਈ ਤੁਸੀਂ code.visualstudio.com ਜਾਂ ਫਿਰ ਡਿਸਕ੍ਰਿਪਸ਼ਨ 'ਤੇ ਦਿੱਤੇ ਲਿੰਕ ਤੇ ਜਾ ਸਕਦੇ ਹੋ। ਇੰਸਟਾਲ ਕਰਨਾ ਬਾਕੀ ਪ੍ਰੋਗਰਾਮ ਵਾਂਗੂ ਹੀ ਆ, ਪਰ ਵਿੰਡੋਜ਼ ਯੂਜ਼ਰ ਧਿਆਨ ਰੱਖਣ ਕਿ ਇੰਸਟਾਲ ਕਰਦੇ ਹੋਏ ਤੀਜੀ ਚੌਥੀ ਆਪਸ਼ਨ ਤੇ ਆਹ ਦੋ ਫੀਲਡ ਜ਼ਰੂਰ ਟਿਕ ਕਰਨੇ ਜਿਹੜੇ ਲਾਲ ਵਿੱਚ ਦੱਸੇ ਹੋਏ ਆ। ਇੰਸਟਾਲ ਕਰਨ ਲਈ ਜੇ ਤੁਹਾਨੂੰ ਕੋਈ ਦਿੱਕਤ ਆ ਰਹੀ ਆ ਤਾਂ ਤੁਸੀਂ ਮੇਰੇ ਡਿਸਕੋਰਡ ਜਿਹਦਾ ਲਿੰਕ ਡਿਸਕ੍ਰਿਪਸ਼ਨ ਪਾਇਆ ਹੋਇਆ ਉੱਥੇ ਮੈਨੂੰ ਸਿੱਧਾ ਸਵਾਲ ਪੁੱਛ ਸਕਦੇ ਹੋ। VS Code ਤਕਰੀਬਨ ਅੱਜ ਦੀਆਂ ਸਾਰੀਆਂ ਪ੍ਰੋਗਰਾਮਿੰਗ ਭਾਸ਼ਾਵਾਂ ਤੇ ਫਰੇਮਵਰਕ ਨੂੰ ਸਪੋਰਟ ਕਰਦਾ। ਇਹਦੇ ਵਿੱਚ Java, C++, Python, TypeScript, JavaScript, PHP ਹੋਰ ਆਦਿ ਜਿੰਨੀਆਂ ਵੀ ਭਾਸ਼ਾਵਾਂ ਤੇ ਉਹਨਾਂ ਦੇ ਉੱਤੇ ਬਣੇ ਹੋਏ ਫਰੇਮਵਰਕ ਨੇ ਸਾਰੇ ਤੁਸੀਂ VS Code ਦੇ ਵਿੱਚ ਈਜ਼ੀਲੀ ਕੋਡ ਕਰ ਸਕਦੇ ਹੋ। VS Code ਖੋਲ੍ਹਦੇ ਦੌਰਾਨ ਆਪਾਂ ਨੂੰ ਖੱਬੇ ਪਾਸੇ 5 ਚੀਜ਼ਾਂ ਮਿਲਦੀਆਂ। ਉਹਦੇ ਵਿੱਚ ਪਹਿਲੀ ਹੈਗੀ ਆ ਫਾਈਲ ਐਕਸਪਲੋਰਰ, ਜਿੰਨੀਆਂ ਵੀ ਆਪਣੀਆਂ ਫਾਈਲਾਂ ਹੋਣਗੀਆਂ ਜਾਂ ਫਾਈਲ ਪ੍ਰੋਜੈਕਟ ਦਾ ਕੰਟੈਂਟ ਹੋਣਾ ਉਹ ਸਾਰਾ ਇੱਥੇ ਦਿਖੂਗਾ। ਇੱਥੇ ਹੁਣ ਮੈਂ ਇਹਨੂੰ ਦੱਬ ਕੇ ਓਪਨ ਫੋਲਡਰ ਦੱਬ ਕੇ ਕੋਈ ਵੀ ਨਵਾਂ ਫੋਲਡਰ ਖੋਲ੍ਹ ਸਕਦਾ। ਹੁਣ ਜੇ ਤੁਸੀਂ ਕੁਛ ਨਵਾਂ ਫੋਲਡਰ ਬਣਾਉਣਾ ਤਾਂ ਤੁਹਾਡੇ ਸਿਸਟਮ ਦੇ ਫੀਚਰ ਜਿਹੜੇ ਕਿ ਵਿੰਡੋਜ਼ ਦੇ ਵਿੱਚ ਵੀ ਸੇਮ ਹੀ ਆ, ਤੁਸੀਂ ਇੱਦਾਂ ਨਵਾਂ ਵੀ ਫੋਲਡਰ ਵੀ ਬਣਾ ਸਕਦੇ ਹੋ। ਪਰ ਮੇਰੇ ਕੋਲ ਇੱਥੇ ਪੰਜਾਬੀ ਬੂਟ ਕੈਂਪ ਖਾਲੀ ਪਿਆ ਤਾਂ ਮੈਂ ਇਹਨੂੰ ਹੀ ਖੋਲ੍ਹਦਾ। ਉਸ ਤੋਂ ਬਾਅਦ ਤੁਸੀਂ ਦੇਖੋਗੇ ਕਿ ਖੱਬੇ ਪਾਸੇ ਪੰਜਾਬੀ ਬੂਟ ਕੈਂਪ ਆ ਗਿਆ ਹੈਗਾ। ਆਪਾਂ ਨੂੰ 4 ਆਪਸ਼ਨਾਂ ਮਿਲਦੀਆਂ। ਪਹਿਲੀ ਨਵੀਂ ਫਾਈਲ ਕ੍ਰੀਏਟ ਕਰਨ ਦੀ, ਇੱਕ ਫੋਲਡਰ ਕ੍ਰੀਏਟ ਕਰਨ ਦੀ, ਉਸ ਤੋਂ ਬਾਅਦ ਰੀਫਰੈਸ਼ ਜੇ VS Code ਨੇ ਕੋਈ ਚੇਂਜਸ ਨਹੀਂ ਕੀਤੀਆਂ ਜੋ ਤੁਸੀਂ ਕੀਤੀਆਂ VS Code ਤੋਂ ਬਾਹਰ ਉਹ ਰੀਫਰੈਸ਼, ਤੇ ਉਹਦੇ ਬਾਅਦ ਕਲੈਪਸ ਆਈਕਨ, ਇਹਨੂੰ ਆਪਾਂ ਬਾਅਦ 'ਚ ਦੇਖਾਂਗੇ। ਹੁਣ ਇੱਥੇ ਮੈਂ ਜੇ ਨਵੀਂ ਫਾਈਲ ਬਣਾਉਣੀ ਹੈ ਤਾਂ ਮੈਂ ਸਿੰਪਲੀ ਨਿਊ ਫਾਈਲ ਬਟਨ ਨੂੰ ਦੱਬ ਕੇ ਉਹ ਫਾਈਲ ਦਾ ਕੁਛ ਨਾਮ ਦੇ ਦਿਓ, ਜਿਵੇਂ ਕਿ index.html, ਤੇ ਉਹ ਸਿੱਧੀ ਫਾਈਲ VS Code ਦੇ ਵਿੱਚ ਖੁੱਲ੍ਹ ਜੂ। ਇੱਥੇ ਮੈਂ ਕੁਛ ਵੀ ਟਾਈਪ ਕਰ ਸਕਦਾ। ਫਾਈਲ ਦੇ ਉੱਤੇ ਜੋ ਵੀ ਆਪਰੇਸ਼ਨ ਹੈ ਜਿਵੇਂ ਰਾਈਟ ਕਲਿੱਕ ਕਰਕੇ ਡਿਲੀਟ, ਮੈਂ ਡਿਲੀਟ ਵੀ ਕਰ ਸਕਦਾ। ਹੁਣ ਆਪਾਂ ਇੱਕ ਪ੍ਰੋਪਰ ਫਾਈਲ ਬਣਾਉਣੀ ਆ index.js, ਜਿਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਸਿੰਪਲ JavaScript ਕੋਡ ਲਿਖਾਂਗੇ। ਹੁਣ index.js ਫਾਈਲ ਖੁੱਲ੍ਹ ਚੁੱਕੀ ਆ। ਇਹਦੇ ਵਿੱਚ ਮੈਂ ਲਿਖਦਾ console.log ਤੇ ਡਬਲ ਕੋਟਸ ਦੇ ਵਿੱਚ ਮੈਂ ਆਪਣਾ ਕੁਛ ਵੀ ਮੈਸੇਜ ਲਿਖ ਸਕਦਾ ਜਿਹੜਾ ਕਿ ਮੈਨੂੰ ਵਾਪਸ ਪ੍ਰਿੰਟ ਹੋਇਆ ਮਿਲ ਜੂਗਾ। ਹੁਣ ਆਪਣੀ ਫਾਈਲ 'ਚ ਲਿਖਣ ਤੋਂ ਬਾਅਦ ਇਹਨੂੰ ਮੈਂ ਕਲੋਜ਼ ਵੀ ਕਰ ਸਕਦਾ ਤੇ ਫਾਈਲ ਨੇਮ ਦੱਬ ਕੇ ਮੈਂ ਦੁਬਾਰਾ ਓਪਨ ਵੀ ਕਰ ਸਕਦਾ। ਡਬਲ ਕਲਿੱਕ ਕਰਕੇ ਉੱਥੇ ਹੀ ਓਪਨ ਰਹੂਗੀ। ਹੁਣ ਮੈਂ ਇੱਕ ਨਵੀਂ ਫਾਈਲ ਬਣਾਉਂਗਾ index2.js, ਤੇ ਜਿਵੇਂ ਆਪਾਂ ਬਰਾਊਜ਼ਰ ਦੇ ਟੈਬ ਖੋਲ੍ਹਦੇ ਹੁੰਦੇ ਆ ਐਵੇਂ VS Code ਦੇ ਵਿੱਚ ਵੀ ਆਪਾਂ ਫਾਈਲਾਂ ਦੇ ਵਿੱਚ ਸਵਿਚ ਕਰ ਸਕਦੇ ਹਾਂ। ਇਸ ਤੋਂ ਬਾਅਦ VS Code ਦਾ ਇੱਕ ਫੀਚਰ ਆ ਕਿ ਆਪਾਂ ਕੋਈ ਵੀ ਫਾਈਲ ਨੂੰ ਡਰੈਗ ਕਰਕੇ ਆਪਾਂ ਉਹਨੂੰ ਸਪਲਿਟ ਕਰ ਸਕਦੇ ਹਾਂ ਤਾਂ ਕਿ ਇੱਕ ਫਾਈਲ ਇੱਧਰ ਆ ਜਾਏ ਦੂਜੀ ਫਾਈਲ ਉੱਧਰ ਆ ਜਾਏ। ਤਾਂ ਜਿਵੇਂ ਹੁਣ ਤੁਸੀਂ ਦੇਖ ਸਕਦੇ ਹੋ ਮੈਂ ਕਈ ਤਰੀਕੇ ਦੇ ਨਾਲ ਟੋਟਲ 4 ਤਰੀਕੇ ਦੇ ਨਾਲ ਫਾਈਲ ਨੂੰ ਸਪਲਿਟ ਕਰ ਸਕਦਾ। ਇਸ ਤੋਂ ਬਾਅਦ ਮੈਂ ਹੁਣ ਇੱਕ ਨਵੀਂ ਫਾਈਲ ਬਣਾਉਣਾ index.2js, ਉਹਦੇ ਵਿੱਚ ਮੈਂ ਲਿਖਦਾ console.log ਤੇ test from file index2, ਜਿਹਦੇ ਨਾਲ ਆਪਾਂ ਨੂੰ ਪਤਾ ਲੱਗ ਜਾਏ ਕਿ ਕਿਹੜਾ ਟੈਕਸਟ ਕਿਹੜੀ ਫਾਈਲ ਦੇ ਵਿੱਚੋਂ ਆ ਰਿਹਾ। ਸਪਲਿਟ ਕਰਨ ਲਈ ਮੈਂ ਰਾਈਟ ਕਲਿੱਕ ਕਰਕੇ ਸਪਲਿਟ ਅਪ, ਡਾਊਨ, ਲੈਫਟ, ਰਾਈਟ ਕਰਕੇ ਇੱਦਾਂ ਵੀ ਸਪਲਿਟ ਕਰ ਸਕਦਾ। ਤਾਂ ਜਿਵੇਂ ਆਪਾਂ ਸਪਲਿਟ ਰਾਈਟ ਕਰਾਂਗੇ ਤਾਂ ਆਪਣੇ ਸੱਜੇ ਪਾਸੇ ਫਾਈਲ ਖੁੱਲ੍ਹ ਜੂਗੀ। ਬਾਕੀ ਜੇ ਤੁਹਾਨੂੰ ਤੁਹਾਡੀ ਸਕਰੀਨ ਛੋਟੀ ਲੱਗ ਰਹੀ ਆ ਤਾਂ ਤੁਸੀਂ ਆਹ ਬਟਨ ਦੱਬ ਕੇ ਮੈਨੂ ਬਾਰ ਕਲੋਜ਼ ਕਰ ਸਕਦੇ ਹੋ, ਜਿਹਦੇ ਨਾਲ ਥੋੜ੍ਹਾ ਜਿਹਾ ਜ਼ਿਆਦਾ ਏਰੀਆ ਮਿਲ ਜੂਗਾ ਪ੍ਰੋਗਰਾਮਿੰਗ ਤੇ ਕੋਡ ਦੇਖਣ ਨੂੰ। ਅਗਲੀ ਹੈਗੀ ਸਰਚ ਆਪਸ਼ਨ, ਤੇ ਜੇ ਤੁਸੀਂ ਕਦੇ ਵੀ ਫਾਈਲ ਦੇ ਵਿੱਚ ਕੰਟੈਂਟ ਸਰਚ ਕਰਨ ਦੀ ਕਦੇ ਕੋਸ਼ਿਸ਼ ਕੀਤੀ ਹੈ ਤੇ ਉਹ ਨਹੀਂ ਹੋਇਆ ਤਾਂ VS Code ਤੁਹਾਡੀ ਇੱਥੇ ਸਹਾਇਤਾ ਕਰ ਸਕਦਾ। ਇੱਥੇ ਮੈਂ ਹੁਣ index2 ਦੇ ਵਿੱਚ ਇੱਕ ਸਰਚ ਪਾਉਣਾ search2, ਤੇ ਇੰਡੈਕਸ ਦੇ ਵਿੱਚ ਪਾਉਣਾ search1, ਜਸਟ ਸਿੰਪਲ ਵਰਡਿੰਗ ਲਿਖੀ ਆ। ਹੁਣ ਇਹ ਜੇ ਸ਼ਬਦ ਮੈਂ ਸਰਚ ਕਰਦਾ ਜਿਵੇਂ ਕਿ search1, ਤਾਂ ਇਹ search1 ਤੇ ਕਲਿੱਕ ਕਰਕੇ ਉਹ ਫਾਈਲ ਜਿਹਦੇ ਵਿੱਚ search1 ਆ ਉਹ ਆ ਜੂ, search2 ਦੇ ਵਿੱਚ ਉਹ ਆ ਜੂ, ਯਾਨੀ ਕਿ ਤੁਸੀਂ ਕੁਛ ਵੀ ਸਰਚ ਕਰ ਸਕਦੇ ਹੋ ਫਾਈਲ ਦਾ ਕੰਟੈਂਟ। ਤੀਜਾ ਹੈਗਾ ਸੋਰਸ ਕੰਟਰੋਲ। ਇਹਦੇ ਵਾਸਤੇ ਆਪਾਂ ਨੂੰ ਇੱਕ ਡੈਡੀਕੇਟਿਡ ਵੀਡੀਓ ਚਾਹੀਦੀ ਆ, ਤਾਂ ਆਪਾਂ ਉਹ ਸੋਰਸ ਕੰਟਰੋਲ ਜਾਂ ਵਰਜ਼ਨ ਕੰਟਰੋਲ ਦੇ ਵਿੱਚ ਆਪਾਂ ਦੇਖਾਂਗੇ। ਨੈਕਸਟ ਆ ਜਾਂਦਾ ਗਾ ਡੀਬਗ ਤੇ ਰਨ। ਜੇ ਤੁਸੀਂ ਆਪਣਾ ਪ੍ਰੋਗਰਾਮ ਰਨ ਤੇ ਡੀਬਗ ਕਰਨਾ ਤਾਂ VS Code ਇਹਦੇ ਵਿੱਚ ਕਾਫੀ ਜ਼ਿਆਦਾ ਸਹਾਇਤਾ ਕਰਦਾ। ਇਹ ਵੀ ਆਪਾਂ ਨੈਕਸਟ ਵੀਡੀਓ 'ਚ ਦੇਖਾਂਗੇ। ਐਕਸਟੈਂਸ਼ਨਸ ਕਾਫੀ ਜ਼ਿਆਦਾ ਹੈਲਪਫੁਲ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਤੁਸੀਂ VS Code ਦੇ ਉੱਤੇ ਪਾ ਸਕਦੇ ਹੋ। ਜਿਵੇਂ ਤੁਸੀਂ C++ ਪ੍ਰੋਗਰਾਮਿੰਗ ਕਰਦੇ ਹੋ ਤਾਂ C++ ਦੀਆਂ ਐਕਸਟੈਂਸ਼ਨਾਂ ਨੇ, JavaScript ਕਰਦੇ ਹੋ JavaScript ਦੀਆਂ ਨੇ, ਲਿੰਟਿੰਗ ਦੀਆਂ ਐਕਸਟੈਂਸ਼ਨਾਂ ਨੇ, ਉਸ ਤੋਂ ਬਾਅਦ ਸਨਿਪੈਟਸ ਦੀਆਂ ਐਕਸਟੈਂਸ਼ਨਾਂ ਨੇ। ਤਾਂ ਤੁਹਾਨੂੰ ਕਾਫੀ ਜ਼ਿਆਦਾ ਐਕਸਟੈਂਸ਼ਨਾਂ VS Code ਦੇ ਵਿੱਚ ਮਿਲ ਜਾਂਦੀਆਂ, ਜਿਹਦੇ ਕਰਕੇ VS Code ਬਾਕੀ ਐਡੀਟਰਾਂ ਨਾਲੋਂ, ਬਾਕੀ ਟੈਕਸਟ ਐਡੀਟਰ ਨਾਲੋਂ ਜ਼ਿਆਦਾ ਮਸ਼ਹੂਰ ਆ। ਉਸ ਤੋਂ ਬਾਅਦ ਜੇ ਤੁਹਾਡੇ ਕੋਲ ਕਈ ਲੈਪਟਾਪ ਜਾਂ ਕਈ ਡਿਵਾਈਸ ਨੇ ਤਾਂ ਤੁਸੀਂ ਇੱਥੇ ਆ ਕੇ ਸਾਈਨ ਇਨ ਕਰ ਸਕਦੇ ਹੋ ਤਾਂ ਕਿ ਸਾਰੀਆਂ ਸੈਟਿੰਗਾਂ VS Code ਦੀਆਂ ਅੱਡ-ਅੱਡ ਲੈਪਟਾਪ ਡਿਵਾਈਸਾਂ 'ਤੇ ਸੇਮ ਰਹਿਣ। ਅਗਲਾ ਪ੍ਰੈਫਰੈਂਸਿਸ ਆ ਜਾਂਦਾ। ਇਹਦੇ ਉੱਤੇ ਵੀ ਆਪਾਂ ਨੂੰ ਇੱਕ ਵੀਡੀਓ ਬਣਾਉਣੀ ਪੈਣੀ ਆ, ਪਰ ਐਸੈਂਸ਼ਲੀ ਇਹਦੇ ਵਿੱਚ ਜਿੰਨੀਆਂ ਵੀ ਤੁਹਾਡੀਆਂ ਸੈਟਿੰਗਸ ਹੋ ਗਈਆਂ, ਪਲੱਗਇਨ ਦੀਆਂ ਸੈਟਿੰਗ ਹੋ ਗਈਆਂ, ਉਹ ਸਾਰੀਆਂ ਇੱਥੇ ਮਿਲ ਜਾਣਗੀਆਂ।
ਉਸ ਤੋਂ ਬਾਅਦ VS Code ਦੀ ਬਾਕੀ ਟੈਕਸਟ ਐਡੀਟਰ ਨਾਲੋਂ ਕਾਫੀ ਜ਼ਿਆਦਾ ਵਧੀਆ ਚੀਜ਼ ਆ ਜਾਂਦੀ ਆ ਇਨਬਿਲਟ ਟਰਮੀਨਲ, ਜਿਹਦਾ ਮਤਲਬ ਆ ਕਿ ਤੁਸੀਂ ਉੱਤੇ ਟਰਮੀਨਲ ਖੋਲ੍ਹ ਸਕਦੇ ਹੋ। ਤਾਂ ਇੱਥੇ ਟਰਮੀਨਲ ਦੱਬ ਕੇ ਮੈਂ ਨਿਊ ਟਰਮੀਨਲ ਖੋਲ੍ਹ ਸਕਦਾ, ਜਿਹਦੇ ਵਿੱਚ ਮੈਂ ਕੋਈ ਵੀ ਕਮੈਂਡ ਰਨ ਕਰ ਸਕਦਾ ਜਿਹੜੀ ਟਰਮੀਨਲ ਦੇ ਵਿੱਚ ਰਨ ਹੁੰਦੀ ਆ। ਵਿੰਡੋਜ਼ ਦੇ ਵਿੱਚ ਟਰਮੀਨਲ ਖੋਲ੍ਹਣ ਦੀ ਸ਼ਾਰਟਕਟ ਕੰਟਰੋਲ ਤੇ ਟਿਲਡੇ, ਜਿਹੜੀ ਕਿ ਐਸਕੇਪ ਦੇ ਥੱਲੇ ਕੀ ਆ ਉਹਨੂੰ ਦੱਬ ਕੇ ਆ, ਤੇ ਮੈਕ ਦੇ ਉੱਤੇ ਵੀ ਕੰਟਰੋਲ ਤੇ ਟਿਲਡੇ ਦੱਬ ਕੇ, ਜੋ ਕਿ ਐਸਕੇਪ ਦੇ ਥੱਲੇ ਖੱਬੇ ਪਾਸੇ ਕੀ ਆ। ਹੁਣ ਟਰਮੀਨਲ ਦੇ ਵਿੱਚ ਮੈਂ ਕੁਝ ਵੀ ਭਰ ਸਕਦਾ ਜਿਹੜਾ ਸਿਸਟਮ ਤੇ ਇੰਸਟਾਲ ਆ, ਜਿਵੇਂ ਕਿ ਮੇਰੇ Node.js ਇੰਸਟਾਲ ਆ ਤਾਂ ਮੈਂ node space index.js ਦੱਬ ਕੇ ਆਪਣੇ ਇੱਥੇ ਟੈਸਟ ਪ੍ਰਿੰਟ ਹੋ ਗਿਆ ਜੋ ਆਪਣੀ console log ਫਾਈਲ ਸੀ। ਇੱਦਾਂ ਹੀ ਆਪਣੀ ਦੂਸਰੀ ਫਾਈਲ ਦਾ ਕੰਟੈਂਟ node space index2.js ਦੱਬ ਕੇ test from file index2, ਜਿਹੜੇ ਕਿ ਆਪਾਂ ਇੱਥੇ ਪਾਇਆ ਸੀ। ਤਾਂ ਹੁਣ ਇੱਥੇ ਫਰਸਟ ਫਾਈਲ ਹੈਗੀ ਆ, ਤਾਂ ਹੁਣ ਮੈਂ ਇੱਥੇ ਥੋੜੀ ਚੇਂਜ ਕਰਦਾ test from file 1 ਭਰ ਕੇ, ਜੇ ਹੁਣ ਮੈਂ ਨਵੀਂ ਕਮਾਂਡ ਭਰਦਾ node space index.js, ਤਾਂ ਹੁਣ ਇੱਥੇ ਤੁਸੀਂ ਦੇਖ ਸਕਦੇ ਹੋ test from file 1 ਆ ਗਿਆ। ਤਾਂ ਜਿਹੜਾ ਵੀ ਡਬਲ ਕੋਟਸ ਦੇ ਵਿੱਚ ਆਊਗਾ ਉਹ ਆਊਗਾ। ਉਸ ਤੋਂ ਬਾਅਦ ਮੈਂ ਪਲੱਸ ਸਾਈਨ ਦੱਬ ਕੇ ਜਿੰਨੇ ਮਰਜ਼ੀ ਟਰਮੀਨਲ ਖੋਲ੍ਹਦਾ ਤੇ ਉਹਦੇ ਨਾਲ ਜਿਹੜਾ ਡਸਟਬਿਨ ਆਈਕਨ ਹੈਗਾ ਉਹਨੂੰ ਦੱਬ ਕੇ ਮੈਂ ਡਿਲੀਟ ਕਰ ਸਕਦਾ। ਇਹ ਬਹੁਤ ਹੈਲਪਫੁਲ ਆ ਜੇ ਤੁਸੀਂ ਕਈ ਟਰਮੀਨਲ ਖੋਲ੍ਹ ਕੇ ਅੱਡ ਕਮਾਂਡਾਂ ਰਨ ਕਰਨੀਆਂ। ਇਹ ਸੀ VS Code ਦੇ ਉੱਤੇ ਆਮ ਵੀਡੀਓ। ਹੁਣ ਡੀਟੇਲ ਵੀਡੀਓ ਪਾਵਾਂਗੇ ਆਰਡਰ ਚੀਜ਼ਾਂ ਤੇ ਐਕਸਟੈਂਸ਼ਨ ਦੇ ਉੱਤੇ, ਸੈਟਿੰਗਸ ਦੇ ਉੱਤੇ, ਡੀਬਗਿੰਗ ਦੇ ਉੱਤੇ ਵਗੈਰਾ ਵਗੈਰਾ। ਤਾਂ ਉਹਦੇ ਵਾਸਤੇ ਤੁਸੀਂ ਥੱਲੇ ਸਬਸਕ੍ਰਾਈਬ ਦਾ ਬਟਨ ਦੱਬ ਦਿਓ ਤੇ ਕਮੈਂਟ ਵਿੱਚ ਦੱਸੋ ਅਗਲੀ ਵੀਡੀਓ ਕਿਹੜੀ ਦੇਖਣੀ ਚਾਹੋਗੇ ਤਾਂ ਕਿ ਮੈਂ ਉਹ ਵੀਡੀਓ ਤੁਹਾਡੇ ਵਾਸਤੇ ਬਣਾ ਸਕਾਂ। ਮਿਲਦੇ ਹਾਂ ਅਗਲੀ ਵਾਰ।